ਲੋਕਾਂ ਦੀ ਧੜਕਣ ਸੀ ਵੀ ਰਾਜਾ ਬਣਿੰਗ ਰੁਕਣਾ ਨੀ ਗਾ, ਬੜਾ ਪਿਆਰ ਦਿੱਤਾ ਮੇਰੇ ਵੱਡੇ ਭਾਈ ਨੇ ਵੀ ਰਾਜਾ ਬਣਿੰਗ ਕਹਿੰਦਾ ਵੀ ਰੁਕ ਕੇ ਜਾਊ, ਕਹਿੰਦਾ ਜਿਵੇਂ ਆਖੋਗੇ ਤੇ ਲੋਕਾਂ ਨੂੰ ਦੇਖੋ ਵੀ ਵੱਡੀ ਭੀੜ ਚੱਲ ਰਹੀ ਹੈ, ਬਹੁਤ ਵੱਡੀ ਨਹਿਰ ਤੱਕ ਇਕੱਠ ਹੋ ਗਿਆ, ਇੰਤਜ਼ਾਰ ਹਜੇ ਬਾਜ਼ਾਰ ਕੋਲੇ ਵੀ ਹੋ ਰਿਹਾ ਬਹੁਤ ਜ਼ਿਆਦਾ। ਸਰ ਸਤਿ ਸ਼੍ਰੀ ਅਕਾਲ, ਥੋੜਾ ਜਿਹਾ ਔਰ ਇਹ ਤੁਸੀਂ ਦੇਖ ਰਹੇ ਹੋ ਕਿ ਕਾਫਿਲਾ ਬਹੁਤ ਹੀ ਲੰਬਾ ਕਾਫਿਲਾ ਕਹਿ ਸਕਦੇ ਕਿ ਰੋਹੜੀ ਦੇ ਵਿੱਚ ਹੈ। ਰਾਜਾ ਬੜਿੰਗ ਜੀ ਤੇ ਉਹਨਾਂ ਦੇ ਨਾਲ ਸ਼ੀਸ਼ਪਾਲ ਜੀ ਨੇ ਜਿਹੜੇ ਕਿ ਉਹ ਰੋਹੜੀ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਦੇਰ ਰਾਤ ਦੇ ਵਿੱਚ ਲਾਸਟ ਪਿੰਡ ਦੀ ਗੱਲ ਕਰੀਏ ਤਾਂ ਚੁਣਾਵ ਪ੍ਰਚਾਰ ਦੇ ਖਾਤਰ ਪਹੁੰਚੇ ਹੋਏ ਨੇ ਪਿੰਡ ਰੋਹੜੀ ਦੇ ਵਿੱਚ। ਔਰ ਲੰਬਾ ਕਾਫਿਲਾ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਜਿਹੜਾ ਲੰਬਾ ਕਾਫਿਲਾ ਹੈ ਇਸ ਟਾਈਮ ਉਹ ਰਾਜਾ ਬੜਿੰਗ ਜੀ ਦੇ ਨਾਲ ਹੈ। ਔਰ ਦੇਖਦੇ ਕਿ ਆਉਣ ਵਾਲੀ ਜੋ 5 ਤਰੀਕ ਆ ਉਹਦੇ ਜਿਹੜੇ ਚੁਣਾਵ ਹੈ ਉਹਦੇ ਰੁਝਾਨ ਉਹਦੇ ਨਤੀਜੇ ਕੀ ਕਹਿੰਦੇ ਆ। ਪਰ ਮੌਕੇ ਦੀ ਗੱਲ ਕਰੀਏ ਤਾਂ ਇੱਕ ਬਹੁਤ ਹੀ ਵੱਡਾ ਹੁੰਗਾਰਾ ਜਿਹੜਾ ਉਹ ਸ਼ੀਸ਼ਪਾਲ ਜੀ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਇੱਥੇ। ਤੇ ਤੁਸੀਂ ਦੇਖੋਗੇ ਕਿ ਜੋ ਤਮਾਮ ਗੱਡੀਆਂ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ 10 ਪਿੰਡਾਂ ਦਾ 12 ਪਿੰਡਾਂ ਦਾ ਜੋ ਇਹ ਰੂਟੀਨ ਵਾਈਜ਼ ਇੱਕ ਕਹਿ ਸਕਦੇ ਹਾਂ ਕਿ ਜੋ ਬਣਿਆ ਹੋਇਆ ਸੀਗਾ ਜਨਸਭਾ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ ਉਸਦੇ ਤਹਿਤ ਬਹੁਤ ਹੀ ਲੰਬਾ ਕਾਫਿਲਾ ਇਸ ਟਾਈਮ ਹੈ ਉਹ ਸ਼ੀਸ਼ਪਾਲ ਜੀ ਦੇ ਨਾਲ ਹੈ ਤੇ ਰਾਜਾ ਬੜਿੰਗ ਜੀ ਦੇ ਨਾਲ ਜਾ ਰਿਹਾ ਤੇ ਕਰਾਂਗੇ ਗੱਲ ਰਾਜਾ ਬੜਿੰਗ ਜੀ ਨਾਲ ਕਿ ਆਖਿਰ ਜੋ ਮਾਹੌਲ ਹੈ ਉਹ ਕਿਸ ਤਰਫ ਜਾਂਦਾ ਹੋਇਆ ਦਿਖਾਈ ਦੇ ਰਿਹਾ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਜੋ ਨੈਕਸਟ ਵੀਡੀਓ ਆ ਉਹ ਵੀ ਮਿਲਦੀਆਂ ਰਹਿਣ। ਮਿਲਦੇ ਜੀ ਨੈਕਸਟ ਵੀਡੀਓ ਨੈਕਸਟ। ਸਤਿ ਸ਼੍ਰੀ ਅਕਾਲ, ਰੱਬ ਰੱਖਾ, ਧੰਨਵਾਦ।